ਬਹੁਤ ਮਿਹਨਤੀ ਹੈ ਜੀ। ਮੈਂ ਕਹਿੰਦੇ ਇਹਨਾਂ ਜੀ ਗੁਰੂ ਸਾਹਿਬ ਦਾ ਇੱਕ ਪ੍ਰਕਾਸ਼ ਇਹਨਾਂ ਨੇ ਜਾ ਕੇ ਆਉਣਾ ਜੀ। ਉਹ ਪਿੰਡਾ ਬੇਟਾ ਪਿੰਡ ਜੀ 45 ਤੋਂ ਬੋਲਾ ਅੱਡੇ ਪੈਣ ਘਰ ਦੇ ਵਿੱਚ ਇਕੱਲੀ ਬਜ਼ੁਰਗ ਮਹਿਲਾ ਦਾ ਬੜੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਮੰਜੇ ਤੇ ਖੂਨ ਦੇ ਨਾਲ ਲੱਥਪੱਥ ਬਜ਼ੁਰਗ ਦੀ ਲਾਸ਼ ਮਿਲੀ ਹੈ ਤਾਂ ਪੂਰੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਮੌਕੇ ਤੇ ਪੁਲਿਸ ਦੇ ਮੁਲਾਜ਼ਮ ਪਹੁੰਚੇ ਨੇ ਜਿਨ੍ਹਾਂ ਦੇ ਵੱਲੋਂ ਨੇੜੇ ਦੇ ਸੀਸੀਟੀਵੀ ਕੈਮਰੇ ਖੁੰਘਾਲੇ ਜਾ ਰਹੇ ਨੇ ਤਾਂ ਬਜ਼ੁਰਗ ਔਰਤ ਦਾ ਘਰ ਦੇ ਵਿੱਚ ਵੜ ਕੇ ਬੜੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਤੇਜ਼ ਤਰ ਹਥਿਆਰ ਦੇ ਨਾਲ ਗਲੇ ਨੂੰ ਕੱਟ ਦਿੱਤਾ। ਮੰਜੇ ਤੇ ਖੂਨ ਦੇ ਨਾਲ ਲੱਥਪੱਥ ਬਜ਼ੁਰਗ ਦੀ ਲਾਸ਼ ਮਿਲੀ ਹੈ। ਮੋਗਾ ਦੇ ਪਿੰਡ ਖੋਸਾ ਰਣਧੀਰ ਸਿੰਘ ਦੇ ਵਿੱਚ ਇਹ ਵਾਰਦਾਤ ਹੋਈ। ਫਿਲਹਾਲ ਪੁਲਿਸ ਦੇ ਮੁਲਾਜ਼ਮ ਮੌਕੇ ਤੇ ਪਹੁੰਚ ਚੁੱਕੇ ਨੇ। ਇਸ ਮਾਮਲੇ ਦੀ ਹਰ ਐਂਗਲ ਤੋਂ ਜਾਂਚ ਕੀਤੀ ਜਾ ਰਹੀ ਹੈ। ਜਦੋਂ ਇਹ ਵਾਰਦਾਤ ਹੋਈ ਉਦੋਂ ਬਜ਼ੁਰਗ ਮਹਿਲਾ ਘਰ ਦੇ ਵਿੱਚ ਇਕੱਲੀ ਸੀ ਤਾਂ ਕਿਸ ਦੇ ਵੱਲੋਂ ਇਹ ਵਾਰਦਾਤ ਕੀਤੀ ਗਈ ਕਿ ਲੁੱਟ ਦੀ ਨੀਅਤ ਨਾਲ ਬਜ਼ੁਰਗ ਦਾ ਕਤਲ ਕੀਤਾ ਗਿਆ ਜਾਂ ਕੋਈ ਲਾਗ ਡਾਟ ਪਿੱਛੇ ਇਹ ਬਜ਼ੁਰਗ ਨੂੰ ਮਾਰ ਦਿੱਤਾ ਤਾਂ ਪੁਲਿਸ ਦੇ ਵੱਲੋਂ ਬਰੀਕੀ ਦੇ ਨਾਲ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਮੋਗਾ ਦਾ ਪਿੰਡ ਖੋਸਾ ਰਣਧੀਰ ਸਿੰਘ ਹੈ ਜਿੱਥੇ ਇਹ ਵਾਰਦਾਤ ਹੋਈ। ਬਜ਼ੁਰਗ ਘਰ ਦੇ ਵਿੱਚ ਇਕੱਲੀ ਸੀ, ਤੇਜ਼ ਧਾਰ ਹਥਿਆਰ ਦੇ ਨਾਲ ਬਜ਼ੁਰਗ ਦਾ ਗਲਾ ਵੱਢ ਦਿੱਤਾ। ਮੌਕੇ ਤੇ ਹੀ ਉਸਦੀ ਦਰਦਨਾਕ ਮੌਤ ਹੋ ਗਈ। ਫਿਲਹਾਲ ਇਸ ਕਤਲ ਦੇ ਪਿੱਛੇ ਕਿਸ ਦਾ ਹੱਥ ਹੈ, ਕਿਸ ਦੇ ਵੱਲੋਂ ਇਹ ਕਤਲ ਕੀਤਾ ਗਿਆ, ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਹਾਂਜੀ, ਇਹਦੇ ਬਾਰੇ ਪੁਲਿਸ ਪਾਰਟੀ ਆਪਦੀ ਕਰਦੀ ਪਈ ਹੈ ਜੀ। ਬਾਕੀ ਬਹੁਤ ਮਾੜੀ ਗੱਲ ਹੋਈ ਹੈ ਜੋ ਸਾਡੇ ਪਿੰਡ 'ਚ ਪਹਿਲਾਂ ਹੀ ਕਤਲ ਆ ਜੀ, ਅਤੇ ਬਹੁਤ ਬੇਰਹਿਮੀ ਨਾਲ ਕਤਲ ਹੋਇਆ ਜੀ। ਇਹ ਮਾਤਾ ਅਮਿੰਦਰ ਕੌਰ ਜੀ ਹੈ ਜੀ, ਇਹਨਾਂ ਦੇ ਹਸਬੈਂਡ ਸਰਦਾਰ ਦਰਸ਼ਨ ਸਿੰਘ ਜੋ ਸਾਡੇ ਅੰਕਲ ਹੈ ਜੀ, ਉਹ ਬਿਜਲੀ ਬੋਰਡ 'ਚ ਰਿਟਾਇਰ ਹੋਏ ਆ ਜੀ 2011 'ਚ ਜੀ। ਚਲੋ, ਜਿਹੜਾ ਕਤਲ ਹੋਇਆ ਬਹੁਤ ਬੇਰਹਿਮੀ ਨਾਲ ਕਤਲ ਹੋਇਆ ਜੀ, ਬਹੁਤ ਡੂੰਘੇ ਡੂੰਘੇ ਸੱਟਾਂ, ਬਹੁਤ ਟੱਕ ਡੂੰਘੇ ਡੂੰਘੇ ਆ ਜੀ। ਬਾਕੀ ਜੋ ਉਹਦੀ ਟੀਮ ਆਪਦਾ ਕਰਦੀ ਪਈ ਹੈ ਜੀ, ਇੰਟੀਗ੍ਰੇਸ਼ਨ ਕਰਦੀ ਪਈ ਹੈ ਕਿ ਵਿੱਚ ਕੱਢਦੇ ਆ ਜੀ। ਘਰੇ ਕੌਣ ਕੌਣ ਸੀਗਾ ਜੀ ਉਸ ਟਾਈਮ? ਰਹਿ ਦੋਨੇ ਬਜ਼ੁਰਗ ਦੇ, ਮਾਤਾ ਰਹਿ ਰਹੀ, ਬਜ਼ੁਰਗ ਮੇਰੇ ਕੋਲ ਗਿਆ ਸੀਗਾ ਜੀ। ਇਹਨਾਂ ਦੀ ਵੋਮੈਨ ਸੈੱਲ 'ਚ ਤਰੀਕ ਸੀਗੀ ਜੀ, ਉਹਦੇ ਡਿਸਕਸ ਕਰਨ ਵਾਸਤੇ ਮੇਰੇ ਕੋਲ ਗਿਆ ਜੀ। ਤਕਰੀਬਨ 10 ਵਜੇ ਮੇਰੇ ਕੋਲ ਗਿਆ ਜੀ, 12 ਵਜੇ ਵਾਪਸ ਆਇਆ ਘਰ ਜੀ। ਇਹ 11 ਤੋਂ 12 ਦੇ ਵਿੱਚ ਇਹ ਕੰਮ ਹੋਇਆ ਜੀ। ਬਾਕੀ ਜੇ ਕੋਈ ਸੁਰੰਗ ਮਿਲੀ ਨਹੀਂ ਗਿਆ ਇਸ ਕੰਮ ਵੋਮੈਨ ਸੈੱਲ 'ਚ। ਜਿਹੜੇ ਛੋਟੀ ਨੂੰਹ ਰਾਣੀ ਆ ਜੀ, ਉਹਦਾ ਹਸਬੈਂਡ ਦੁਬਈ ਗਿਆ ਜੀ 2 ਸਾਲ ਪਹਿਲਾਂ ਤਾਂ ਗਿਆ ਜੀ। ਉਹ ਖਰਚਾ ਵਗੈਰਾ ਨਹੀਂ ਘੱਲਦਾ ਗਾ, ਉਹਦੇ ਵਾਸਤੇ ਇਹਨਾਂ ਨੇ ਸ਼ਿਕਾਇਤ SOB ਦਫ਼ਤਰ ਲਾਈ ਸੀ ਇਹਨਾਂ ਨੇ, ਉਹਨੇ ਵੋਮੈਨ ਸੈੱਲ ਨੂੰ ਕੇਸ ਦਿੱਤਾ। ਤਰੀਕ ਇਹਨਾਂ ਦੀ ਨੂੰਹ ਰਾਣੀ ਨੇ ਤੇ ਪਾਏ ਨਾਂ ਲਿਖਵਾਏ ਹੋਏ ਸੀਗੇ, ਵੋਮੈਨ ਸੈੱਲ 'ਚ ਤਰੀਕ ਸੀਗੀ। ਘਰੇ ਕੌਣ ਕੌਣ ਸੀਗਾ ਜਦੋਂ ਇਹਨਾਂ ਦੀ ਕੋਠੀ 2 ਟੁਕੜੇ ਹੋਏ ਹੋਏ ਆ ਜੀ? ਇੱਕ ਜਿਹਨੇ ਨੂੰਹ ਰਾਣੀ 2 ਰੂਮਾਂ 'ਚ ਰਹਿ ਰਹੀ ਹੈ, 2 ਰੂਮ ਉਹਨਾਂ ਕੋਲ, 2 ਰੂਮ ਇਹਨਾਂ ਕੋਲ ਆਪਦੇ ਕੋਲ ਬਜ਼ੁਰਗ ਅਤੇ ਮਾਤਾ ਕੋਲ ਆ ਜੀ। ਉਸ ਟਾਈਮ ਜਿਹੜੀ ਨੂੰਹ ਰਾਣੀ ਆਪਦੇ ਰੂਮ 'ਚ ਸੀਗੀ ਜੀ, ਅਤੇ ਬਜ਼ੁਰਗ ਮਾਤਾ ਘਰ ਇਕੱਲੀ ਸੀਗੀ ਜੀ, ਆਪਦੇ ਸਾਈਡ ਇਕੱਲੀ ਮਾਤਾ ਜੀ ਸੀਗੀ ਜੀ। ਇਸੇ ਨੂੰਹ ਨਾਲ ਝਗੜਾ ਚੱਲਦਾ ਸੀ? ਹਾਂਜੀ, ਜਿਹੜੀ ਘਰ 'ਚ ਰਹਿੰਦੀ ਇਸੇ ਨੂੰਹ ਨਾਲ ਝਗੜਾ ਚੱਲਦਾ। ਉਹ ਕਿੱਥੇ ਨੇ ਇਸ ਟਾਈਮ? ਉਹ ਘਰ ਹੀ ਹੈ ਜੀ, ਅਜੇ ਵੀ ਘਰ ਹੀ ਆ। ਪੁਲਿਸ ਪਾਰਟੀ ਆਪਦੀ ਪੁੱਛਤਾਛ ਕਰਦੀ ਪਈ ਆ, ਉਹਨਾਂ ਦੇ ਦਾਇਰੇ ਵਿੱਚ ਹੀ ਹੈ ਜੀ। ਕੀ ਲੱਗ ਕੀ ਰਿਹਾ ਜੀ? ਕੁਛ ਨਹੀਂ ਕਹਿ ਰਹੇ, ਪੁਲਿਸ ਪਾਰਟੀ ਆਪਦਾ ਪੁੱਛਤਾਛ ਸਾਰੀ ਕਰੀ ਜਾਂਦੀ ਹੈ ਜੀ। ਸਾਹਿਬ ਆਏ ਹੋਏ, SHO ਸਾਹਿਬ ਆਏ, SHO ਸਾਹਿਬ ਨੂੰ ਫੋਨ ਕੀਤੇ, 5-7 ਮਿੰਟ ਬਾਅਦ ਆ ਗਏ ਸੀ ਉਹ ਜੀ। ਉਹ ਜਿਵੇਂ ਜਿਵੇਂ ਉਹਨਾਂ ਦਾ ਆਪਦਾ ਹੈਗਾ, ਆਪਦੇ ਦਾਇਰੇ 'ਚ ਰਹਿ ਕੇ ਕੰਮ ਕਰਦੇ ਪਏ ਜੀ। ਇਤਲਾਹ ਮਿਲੀ ਸੀ ਵੀ ਇੱਕ ਲੇਡੀ ਦਾ ਖੋਸਾ ਰਣਧੀਰ ਪਿੰਡ ਦੇ ਵਿੱਚ ਕਤਲ ਹੋਇਆ। ਆ ਕੇ ਪਤਾ ਲੱਗਿਆ ਮਹਿੰਦਰ ਕੌਰ ਆ, 60-62 ਸਾਲ ਉਮਰ ਆ ਲਗਭਗ ਇਹਨਾਂ ਦੀ, ਅਤੇ ਨਾਲ ਇਹਨਾਂ ਦੇ ਘਰ ਇਹਨਾਂ ਦਾ ਪਤੀ ਦਰਸ਼ਨ ਸਿੰਘ ਰਹਿੰਦਾ ਸੀ, ਉਦੋਂ ਜਿਹੜਾ ਕਿਤੇ ਉਹ ਕੰਮ ਕਰ ਗਿਆ ਹੋਇਆ ਸੀ। ਇਹ ਜਿਹੜੀ ਵਾਰਦਾਤ ਆ 11 ਤੋਂ 12 ਦੇ ਦਰਮਿਆਨ ਹੋਈ ਆ, ਹੁੰਦੇ ਨੇ ਅੱਗੇ ਹੁਣ ਪੜਤਾਲ ਕਰਦੇ ਹਾਂ। ਮਹਿਲਾ ਦੀ ਡੈੱਡ ਬੋਡੀ ਪਈ ਆ, ਉੱਤੇ ਤੇਜ਼ ਧਾਰ ਹਥਿਆਰਾਂ ਦੇ ਕਾਫੀ ਚੰਡ ਲੱਗੇ ਹੋਏ ਆ,
ਕਿਸ ਤਰ੍ਹਾਂ ਕਤਲ ਹੋਇਆ, ਟ੍ਰੇਸ ਕਰ ਲਾਂਗੇ, ਸ਼ੁਰੂ ਕੀਤਾ ਜੀ। ਘਰੇ ਕੌਣ ਸੀਗਾ ਸਰ ਉਸ ਟਾਈਮ? ਘਰੇ ਤਾਂ ਵੱਖ ਘਰ 'ਚ ਰਹਿੰਦੇ, ਵੱਖ ਪੋਰਸ਼ਨ ਦੇ ਵਿੱਚ ਇੱਕ ਨੂੰਹ ਸੀ ਇਹਦੀ, ਅਤੇ ਇਹਦਾ ਪਤੀ ਬਾਹਰ ਗਿਆ ਹੋਇਆ ਸੀ, ਇੰਨਾ ਹੀ ਪਰਿਵਾਰ ਆ, ਲੜਕਾ ਦਾ ਡਬਈ ਗਿਆ ਹੋਇਆ ਪਹਿਲਾਂ ਹੀ ਇੱਥੇ ਹੈ ਨਹੀਂ। ਅਤੇ ਉਹਨਾਂ ਨੇ ਦੱਸਿਆ ਨੂੰ ਤਾਂ ਪੁੱਛਿਆ ਜੀ? ਅਜੇ ਪੁੱਛ ਗਿੱਛ ਕਰਾਂਗੇ ਨਾ, ਇਹ ਤਾਂ ਬਿਆਨ ਲਿਖਦੇ ਹਾਂ, ਉਹਦਾ ਕਾਰਵਾਈ ਕਰਦੇ ਹਾਂ, ਬਾਕੀ ਚਾਰੇ ਪਾਸਿਓਂ ਜਿਹੜਾ ਸਾਇੰਟੀਫਿਕ ਵੀ ਆ ਸਾਡੀ ਟੀਮ ਆਈ ਆ, ਫਿੰਗਰ ਪ੍ਰਿੰਟ ਵਗੈਰਾ ਦਿੰਦੇ ਜੇ ਕਿਤੇ ਕੋਈ ਹੋਊਗਾ। ਮੁੱਢਲੀ ਜਾਂਚ ਤੋਂ ਸਮਾਨ ਵੀ ਖਿਲਾਰਿਆ ਹੋਇਆ, ਲੁੱਟ ਖੋਹ ਵੀ ਹੋ ਸਕਦੀ ਹੈ, ਪਰ ਲੁੱਟ ਖੋਹ ਨਹੀਂ ਲੱਗ ਰਹੀ, ਜ਼ਿਆਦਾਤਰ ਕੋਈ ਹੋਰ ਕੋਈ ਵਜ੍ਹਾ ਲੱਗ ਰਹੀ ਹੈ ਜਿਹੜੇ ਦੇਖ ਲੈਂਦੇ ਹਾਂ। ਅਜੇ ਨਹੀਂ, ਅਜੇ ਪੱਕਾ ਕੁਛ ਨਹੀਂ ਕਹਿ ਸਕਦੇ ਇਸ ਬਾਰੇ, ਅਜੇ ਤਾਂ ਅਸੀਂ ਸ਼ੁਰੂ ਕੀਤਾ, ਪੁੱਛਦੇ ਹਾਂ ਉਹ ਲੇਡੀ ਦਾ ਪਤੀ ਦਾ ਬਿਆਨ ਲਿਖਦੇ ਹਾਂ ਵੀ ਉਹ ਕੀ ਕਹਿੰਦਾ, ਫਿਰ ਉਹਦੇ ਮੁਤਾਬਕ ਅੱਗੇ ਤਫਤੀਸ਼ ਕਰਾਂਗੇ।